ਜਿਹੜੇ ਦੋ ਤੀਰ ਮਹਾਂਪੁਰਖਾਂ ਨੇ ਤੈਨੂੰ ਮਾਰੇ ਹਨ ਕੋਈ ਬਹੁਤ ਵੱਡੀ ਬਖਸ਼ਿਸ਼ ਕੀਤੀ ਹੈ ਤੇਰੇ ਤੇ। ਭਾਈ ਜਿੰਦੇ ਦੇ ਮਾਤਾ ਜੀ ਦੱਸਦੇ ਆ ਕਿ ਜਦੋਂ ਜੂਨ 84 ਦਾ ਘੱਲੂਘਾਰਾ ਵਾਪਰਿਆ ਤਾਂ ਸਾਡੇ ਸਾਰਿਆਂ ਦੇ ਮਨਾਂ ਤੇ ਬਹੁਤ ਡੂੰਘੀ ਸੱਟ ਵੱਜੀ। ਭਾਈ ਹਰਜਿੰਦਰ ਸਿੰਘ ਜਿੰਦਾ ਕਾਲਜ ਵੇਲੇ ਤੋਂ ਬੜੇ ਤੇਜ਼ ਤਰਾਰ ਤੇ ਬੇਪਰਵਾਹ ਸੀ। ਕਹਿੰਦੇ ਕਿ ਮੁਲਾਕਾਤ ਦੌਰਾਨ ਇਹਨਾਂ ਸਿੰਘਾਂ ਨੇ ਪਹਿਲਾਂ ਹੀ ਦੱਸ ਦਿੱਤਾ ਸੀ ਕਿ ਸਾਡੀ ਫਾਂਸੀ ਦਾ ਸਮਾਂ ਤੜਕੇ 4 ਵਜੇ ਦਾ ਹੋਊਗਾ। ਇਹ ਤਿੰਨੋਂ ਸੰਘਰਸ਼ ਕਰਨ ਲਈ ਬਾਰਡਰ ਟੱਪ ਕੇ ਪਾਕਿਸਤਾਨ ਚਲੇ ਗਏ। ਜਦੋਂ ਵੈਦਿਆ ਕਤਲ ਕੇਸ ਅਦਾਲਤ 'ਚ ਚੱਲਿਆ ਤਾਂ ਭਾਈ ਜਿੰਦੇ ਖਿਲਾਫ ਇੱਕ ਵੀ ਗਵਾਹ ਨਹੀਂ ਸੀ। ਆਪਾਂ ਰੇਲਵੇ ਲਾਈਨ ਤੋੜ ਦਈਏ ਤਾਂ ਕਿ ਫੌਜ ਦੀ ਸਪਲਾਈ ਚੇਨ ਬੰਦ ਹੋ ਜਾਵੇ। ਉਹਨਾਂ ਨੂੰ ਇਹ ਅੰਦਾਜ਼ਾ ਤੱਕ ਨਹੀਂ ਸੀ ਕਿ ਮੈਂ ਹੀ ਚੰਗਿਆੜਾ। ਉਹਨਾਂ ਨੂੰ ਪਤਾ ਸੀ ਕਿ ਇੱਕ ਦਿਨ ਇਹੋ ਜਿਹਾ ਆਊਗਾ ਜਿਸ ਦਿਨ ਅਸੀਂ ਮਾਰੇ ਜਾਣਾ। ਤੇ ਜਦੋਂ ਇਹਨਾਂ ਸਿੰਘਾਂ ਨੂੰ ਆਖਰੀ ਇੱਛਾ ਬਾਰੇ ਪੁੱਛਿਆ ਗਿਆ ਤਾਂ ਇਹਨਾਂ ਨੇ ਕਿਹਾ ਕਿ ਸਾਨੂੰ ਦੁਨੀਆ ਦੇ ਸਾਹਮਣੇ ਫਾਂਸੀ ਦਿੱਤੀ ਜਾਵੇ। 12 ਵਜੇ ਉੱਠ ਕੇ ਕੇਸੀ ਇਸ਼ਨਾਨ ਕਰਕੇ 3 ਵਜੇ ਤੱਕ ਪਾਠ ਕਰਾਂਗੇ। ਜਦੋਂ ਪਤਾ ਹੋਵੇ ਸੀਨਿਆਂ 'ਚ ਛੇਕ ਹੋਣਗੇ ਉਦੋਂ ਜੰਗ ਜਾਣ ਵਾਲੇ ਬੰਦੇ ਆਮ ਨਹੀਂ ਹੁੰਦੇ। ਉਹਨਾਂ ਨੂੰ ਪਤਾ ਸੀ ਕਿ ਇੱਕ ਦਿਨ ਇਹੋ ਜਿਹਾ ਆਊਗਾ ਜਿਸ ਦਿਨ ਅਸੀਂ ਮਾਰੇ ਜਾਣਾ, ਪਰ ਫਿਰ ਵੀ ਉਹਨਾਂ ਨੇ ਜੰਗ ਤੋਂ ਟਾਲਾ ਨਹੀਂ ਵੱਟਿਆ। ਜੂਨ 84 ਦਾ ਘੱਲੂਘਾਰਾ ਜਿਹਨੂੰ ਅੰਜਾਮ ਦੇ ਕੇ ਸਮੇਂ ਦੀ ਹਕੂਮਤ ਨੇ ਸਿੱਖ ਨੌਜਵਾਨਾਂ ਉੱਤੇ ਇੱਕ ਜੰਗ ਥੋਪ ਦਿੱਤੀ ਤੇ ਇਸ ਜੰਗ ਵਿੱਚ ਲੜਨ ਲਈ ਹਜ਼ਾਰਾਂ ਦੀ ਗਿਣਤੀ 'ਚ ਸੂਰਮੇ ਮੈਦਾਨੇ ਨਿਤਰੇ ਤੇ ਆਪਣੀ ਪਗਾ ਗਏ। ਇਹਨਾਂ ਸੂਰਮਿਆਂ ਵਿੱਚੋਂ ਹੀ ਸੀ ਭਾਈ ਹਰਜਿੰਦਰ ਸਿੰਘ ਜਿੰਦਾ ਤੇ ਭਾਈ ਸੁਖਦੇਵ ਸਿੰਘ ਸੁੱਖਾ, ਜਿਨ੍ਹਾਂ ਨੇ ਦਰਬਾਰ ਸਾਹਿਬ ਤੇ ਹਮਲਾਵਰ ਹੋਈ ਫੌਜ ਦੇ ਮੁਖੀ ਵੈਦਿਆ ਨੂੰ ਪੁਣੇ ਜਾ ਕੇ ਮਾਰ ਮੁਕਾਇਆ। ਉਹ ਵੀ ਹਮਲੇ ਤੋਂ ਸਿਰਫ 2 ਸਾਲ ਬਾਅਦ ਹੀ। ਉਹਦੇ ਕਤਲ ਦੇ ਜੁਰਮ ਵਿੱਚ ਹੀ ਅੱਜ ਦੇ ਦਿਨ ਜਾਣੀ ਕਿ 9 ਅਕਤੂਬਰ 1992 ਨੂੰ ਭਾਈ ਹਰਜਿੰਦਰ ਸਿੰਘ ਜਿੰਦਾ ਤੇ ਭਾਈ ਸੁਖਦੇਵ ਸਿੰਘ ਸੁੱਖਾ ਨੂੰ ਪੁਣੇ ਦੀ ਯੇਰਵਾੜਾ ਜੇਲ੍ਹ ਵਿੱਚ ਫਾਂਸੀ ਦੇ ਦਿੱਤੀ ਗਈ। ਕਿਹੋ ਜਿਹੇ ਸੀ ਇਹ ਸੂਰਮੇ ਤੇ ਕਿਹੋ ਜਿਹਾ ਸੀ ਇਹਨਾਂ ਦਾ ਜੀਵਨ, ਆਓ ਪੰਛੀ ਝਾਤ ਮਾਰੀਏ। ਭਾਈ ਹਰਜਿੰਦਰ ਸਿੰਘ ਜਿੰਦਾ ਕਾਲਜ ਵੇਲੇ ਤੋਂ ਬੜੇ ਤੇਜ਼ ਤਰਾਰ ਤੇ ਬੇਪਰਵਾਹ ਸੀ। ਕਿਤੇ ਵੀ ਕੋਈ ਗੱਲ ਹੋਣੀ ਲੜਨ ਲੱਗਿਆ ਮਿੰਟ 2 ਹੀ ਲਾਉਣੇ। ਇਸੇ ਕਰਕੇ ਇਹ ਕਾਲਜ ਵਿੱਚ ਚੰਗਿਆੜਾ ਦੇ ਨਾਂ ਨਾਲ ਮਸ਼ਹੂਰ ਸੀ। ਇਹ ਖਾਲਸਾ ਕਾਲਜ ਅੰਮ੍ਰਿਤਸਰ ਵਿੱਚ ਪੜ੍ਹਦੇ ਸੀ ਤੇ ਇੱਕ ਵਾਰ ਉੱਥੇ 2 ਗੁੱਟਾਂ ਦੀ ਆਪਸੀ ਲੜਾਈ ਹੋ ਗਈ, ਜਿਨ੍ਹਾਂ ਨੂੰ ਸੰਤ ਜਰਨੈਲ ਸਿੰਘ ਜੀ ਨੇ ਅਕਾਲ ਤਖਤ ਸਾਹਿਬ ਸੱਦਿਆ। ਭਾਈ ਹਰਜਿੰਦਰ ਸਿੰਘ ਜਿੰਦਾ ਦੱਸਦੇ ਆ ਕਿ ਮੈਂ ਮੁੰਡਿਆਂ ਤੋਂ ਸਭ ਤੋਂ ਪਿਛਲੇ ਪਾਸੇ ਬੈਠਾ ਸੀ ਕਿਉਂਕਿ ਸੰਤਾਂ ਦੇ ਹੱਥ ਵਿੱਚ ਤੀਰ ਸੀ ਤੇ ਮੈਨੂੰ ਉਹਦੇ ਤੋਂ ਬੜਾ ਡਰ ਲੱਗਦਾ ਪਿਆ ਸੀ। ਸੰਤ ਜਰਨੈਲ ਸਿੰਘ ਜੀ ਨੇ ਦੋਵਾਂ ਧਿਰਾਂ ਨੂੰ ਸਮਝਾਇਆ ਕਿ ਆਪਸ ਵਿੱਚ ਲੜਨ ਮਰਨ ਨਾਲੋਂ ਤੁਸੀਂ ਇਕੱਠੇ ਹੋ ਕੇ ਕੌਮ ਦੇ ਦੁਸ਼ਮਣ ਖਿਲਾਫ ਲੜੋ। ਸੰਤ ਜੀ ਸਮਝਾਉਂਦੇ ਰਹੇ ਤੇ ਅਸੀਂ ਸੁਣਦੇ ਰਹੇ। ਫਿਰ ਮੈਨੂੰ ਲੱਗਾ ਕਿ ਹੁਣ ਸੰਤ ਮੈਨੂੰ ਤੀਰ ਨਹੀਂ ਮਾਰਨਗੇ ਤਾਂ ਉਸੇ ਸਮੇਂ ਸੰਤ ਜੀ ਉੱਠੇ, ਮੇਰੇ ਕੋਲ ਆਏ ਤੇ 2 ਤੀਰ ਮੇਰੀ ਪਿੱਠ ਤੇ ਬੜੀ ਜ਼ੋਰ ਨਾਲ ਮਾਰੇ। ਮੈਂ ਅੱਗੋਂ ਹੱਥ ਜੋੜ ਦਿੱਤੇ ਤੇ ਕਿਹਾ ਕਿ ਸੰਤ ਜੀ ਕੋਈ ਸੇਵਾ ਹੈ ਤਾਂ ਦੱਸੋ। ਸੰਤ ਜੀ ਅੱਗੋਂ ਕਹਿੰਦੇ ਕਿ ਕੋਈ ਨਹੀਂ, ਸਮਾਂ ਆਉਣ ਦਿਓ। ਉਸ ਸਮੇਂ ਭਾਈ ਬਖਸ਼ੀਸ਼ ਸਿੰਘ ਮਾਲੋਵਾਲ ਜਿਹੜੇ ਸੰਤਾਂ ਦੀ ਨਿੱਜੀ ਸਿਕਿਉਰਿਟੀ ਵਿੱਚ ਸੀ ਤੇ ਮੈਨੂੰ ਬੜੀ ਚੰਗੀ ਤਰ੍ਹਾਂ ਜਾਣਦੇ ਸੀ, ਉਹ ਵੀ ਉੱਥੇ ਮੌਜੂਦ ਸੀ। ਸੰਤ ਜੀ ਸਾਨੂੰ ਦੋਵਾਂ ਧੜਿਆਂ ਨੂੰ ਸਮਝਾ ਕੇ ਚਲੇ ਗਏ। ਮਗਰੋਂ ਭਾਈ ਬਖਸ਼ੀਸ਼ ਸਿੰਘ ਮਾਲੋਵਾਲ ਮੈਨੂੰ ਕਹਿਣ ਲੱਗੇ ਕਿ ਤੇਰੇ ਤੇ ਬੜੀ ਕਿਰਪਾ ਹੋਈ ਆ, ਜਿਹੜੇ 2 ਤੀਰ ਮਹਾਂਪੁਰਖਾਂ ਨੇ ਤੈਨੂੰ ਮਾਰੇ ਹਨ ਕੋਈ ਬਹੁਤ ਵੱਡੀ ਬਖਸ਼ਿਸ਼ ਕੀਤੀ ਆ ਤੇਰੇ ਤੇ। ਪਰ ਮੈਨੂੰ ਇਸ ਗੱਲ ਦੀ ਕੋਈ ਬਹੁਤੀ ਸਾਰ ਨਹੀਂ ਸੀ। ਮੈਂ ਉੱਥੋਂ ਉੱਠ ਕੇ ਆ ਗਿਆ ਤੇ ਅੱਗੇ ਵਾਗੀ ਕਾਲਜ ਜਾਣ ਲੱਗ ਪਿਆ। ਪਰ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਪ੍ਰਧਾਨ ਭਾਈ ਅਮਰੀਕ ਸਿੰਘ ਤੇ ਜਨਰਲ ਸਕੱਤਰ ਭਾਈ ਹਰਮਿੰਦਰ ਸਿੰਘ ਸੰਧੂ ਵੱਲੋਂ ਜਦੋਂ ਵੀ ਕੋਈ ਪ੍ਰੋਗਰਾਮ ਦਿੱਤਾ ਜਾਂਦਾ ਤਾਂ ਅਸੀਂ ਉਹਨੂੰ ਤੁਰੰਤ ਨੇਪਰੇ ਚਾੜਦੇ, ਜਿਹਦੇ ਕਰਕੇ ਭਾਈ ਅਮਰੀਕ ਸਿੰਘ ਨਾਲ ਮੇਰੀ ਨੇੜਤਾ ਕਾਫੀ ਵੱਧ ਗਈ ਤੇ ਉਹ ਮੈਨੂੰ ਅੰਮ੍ਰਿਤ ਛਕਣ ਲਈ ਪ੍ਰੇਰਨ ਲੱਗ ਪਏ। ਕਈ ਵਾਰ ਉਹ ਮੈਨੂੰ ਧੱਕੇ ਨਾਲ ਟਰੱਕ ਤੇ ਚੜਾ ਦਿੰਦੇ। ਉਹ ਟਰੱਕ ਜਿਹੜਾ ਅੰਮ੍ਰਿਤਸਰ ਤੋਂ ਮਹਿਤੇ ਜਾਂਦਾ ਸੀ ਤੇ ਅੰਮ੍ਰਿਤ ਅਬਲਾਖੀਆਂ ਦਾ ਹੁੰਦਾ ਸੀ। ਪਰ ਥੋੜੀ ਦੂਰ ਜਾ ਕੇ ਮੈਂ ਟਰੱਕ ਤੋਂ ਛਾਲ ਮਾਰ ਦਿੰਦਾ ਸੀ ਕਿਉਂਕਿ ਮੇਰਾ
ਅੰਮ੍ਰਿਤ ਛਕਣ ਦਾ ਜੇ ਮਨ ਨਹੀਂ ਸੀ। ਪਰ ਫੈਡਰੇਸ਼ਨ ਦਾ ਹਰ ਹੁਕਮ ਵਜਾਉਣ ਕਰਕੇ ਸਰਕਾਰ ਪ੍ਰਿੰਸੀਪਲ ਸਾਹਿਬ ਤੇ ਦਬਾਅ ਬਣਾਉਣ ਲੱਗ ਪਈ ਸੀ ਕਿ ਇਹਨੂੰ ਕਾਲਜ ਚੋਂ ਕੱਢਿਆ ਜਾਵੇ। ਪ੍ਰਿੰਸੀਪਲ ਸਾਹਿਬ ਜਦੋਂ ਵੀ ਮੈਨੂੰ ਮਿਲਦੇ ਤਾਂ ਮੈਂ ਬੜੇ ਸਤਿਕਾਰ ਨਾਲ ਉਹਨਾਂ ਦੀ ਗੋਡੀਆਂ ਥਲਾਉਂਦਾ ਸੀ ਤੇ ਉਹਨਾਂ ਨੂੰ ਇਹ ਅੰਦਾਜ਼ਾ ਤੱਕ ਨਹੀਂ ਸੀ ਕਿ ਮੈਂ ਹੀ ਚੰਗਿਆੜਾ ਹਾਂ। ਉਹਨਾਂ ਨੇ ਇਹ ਨਾਂ ਤਾਂ ਬਹੁਤ ਸੁਣਿਆ ਸੀ ਪਰ ਸ਼ਕਲੋਂ ਨਹੀਂ ਸੀ ਪਤਾ ਕਿ ਉਹ ਹੈ ਕੌਣ ਆ। ਉਹ ਵਾਰ-ਵਾਰ ਡਾਕ ਰਾਹੀਂ ਮੇਰੇ ਘਰੇ ਸੁਨੇਹੇ ਭੇਜਦੇ ਰਹੇ ਕਿ ਮੈਨੂੰ ਕਾਲਜ ਆ ਕੇ ਮਿਲੋ, ਪਰ ਮੈਂ ਡਾਕੀ ਨੂੰ ਆਖਿਆ ਹੋਇਆ ਸੀ ਕਿ ਕਾਲਜ ਦਾ ਕੋਈ ਵੀ ਸੁਨੇਹਾ ਘਰੇ ਨਹੀਂ ਪਹੁੰਚਾਉਣਾ। ਪਰ ਇੱਕ ਦਿਨ ਕੀ ਹੋਇਆ ਕਿ ਉਹ ਡਾਕੀਆ ਛੁੱਟੀ ਗਿਆ ਹੋਇਆ ਸੀ ਤੇ ਉਹਦੀ ਥਾਂ ਤੇ ਆਏ ਦੂਜੇ ਡਾਕੀਏ ਨੇ ਸੁਨੇਹਾ ਘਰੇ ਪਹੁੰਚਾ ਦਿੱਤਾ ਤੇ ਮੈਨੂੰ ਘਰ ਦੇ ਪੁੱਛਣ ਲੱਗੇ ਕਿ ਕਾਲਜ ਕੋਈ ਗੱਲ ਹੋਈ ਆ। ਤਾਂ ਮੈਂ ਕਿਹਾ ਨਹੀਂ, ਬਿਲਕੁਲ ਨਹੀਂ, ਇਹ ਤਾਂ ਮੇਰੇ ਦੋਸਤਾਂ ਨੇ ਸ਼ਰਾਰਤ ਨਾਲ ਤੁਹਾਨੂੰ ਭੇਜ ਦਿੱਤਾ ਹੋਊਗਾ। ਜਦੋਂ ਲਗਾਤਾਰ ਭੇਜੇ ਜਾਂਦੇ ਸੁਨੇਹਿਆਂ ਤੇ ਕੋਈ ਗੌਰ ਨਾ ਕੀਤਾ ਗਿਆ ਤਾਂ ਕਾਲਜ ਵੱਲੋਂ ਅਖੀਰਲਾ ਸੁਨੇਹਾ ਘਰਦਿਆਂ ਨੂੰ ਆਇਆ ਕਿ ਜਾਂ ਤਾਂ ਕਾਲਜ ਆ ਕੇ ਮੈਨੂੰ ਮਿਲੋ, ਨਹੀਂ ਤਾਂ ਇਹਨੂੰ ਕਾਲਜ ਵਿੱਚੋਂ ਕੱਢ ਦਿੱਤਾ ਜਾਵੇਗਾ। ਤਾਂ ਮੈਂ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਕਾਲਜ ਗਿਆ, ਪਰ ਅੱਗੋਂ ਮੈਂ ਇਕੱਲਾ ਹੀ ਪ੍ਰਿੰਸੀਪਲ ਸਾਹਿਬ ਦੇ ਕਮਰੇ ਵਿੱਚ ਗਿਆ। ਪ੍ਰਿੰਸੀਪਲ ਸਾਹਿਬ ਮੈਨੂੰ ਵੇਖ ਕੇ ਬੜੇ ਸਤਿਕਾਰ ਨਾਲ ਬੋਲੇ ਕਿ ਹਾਂਜੀ ਬੇਟਾ, ਤੇ ਨਾਲ ਹੀ ਸਵਾਲੀਆਂ ਨਜ਼ਰਾਂ ਨਾਲ ਮੇਰੇ ਵੱਲ ਵੇਖਣ ਲੱਗੇ। ਪਰ ਜਦੋਂ ਮੈਂ ਕਿਹਾ ਕਿ ਤੁਸੀਂ ਹੀ ਸੱਦਿਆ ਮੈਨੂੰ ਤੇ ਮੈਂ ਹੀ ਚੰਗਿਆੜਾ, ਤਾਂ ਉਹ ਇੱਕੇ ਦਮ ਗੁੱਸੇ 'ਚ ਅੱਗ ਬਬੂਲਾ ਹੋ ਗਏ। ਨਾਲ ਹੀ ਰਿਸੀਵਰ ਫੜ ਕੇ ਪੁਲਿਸ ਨੂੰ ਫੋਨ ਕਰਨ ਲੱਗੇ। ਤਾਂ ਮੈਂ ਇੱਕਦਮ ਕਿਹਾ ਕਿ ਜੇ ਤੁਸੀਂ ਪੁਲਿਸ ਨੂੰ ਫੋਨ ਕੀਤਾ ਤਾਂ ਮੇਰੇ ਨਾਲ ਦੇ ਸਾਥੀ ਵੀ ਇੱਥੇ ਹੀ ਆ, ਅਸੀਂ ਤੁਹਾਨੂੰ ਮਾਰ ਦੇਵਾਂਗੇ। ਤਾਂ ਉਹ ਇੱਕਦਮ ਠਠੰਬਰ ਗਏ। ਫਿਰ ਮੈਂ ਭਾਈ ਅਮਰੀਕ ਸਿੰਘ ਦਾ ਫੋਨ ਪ੍ਰਿੰਸੀਪਲ ਸਾਹਿਬ ਨੂੰ ਕਰਵਾਇਆ ਤੇ ਉਹਨਾਂ ਨੇ ਮੇਰੇ ਤੇ ਕੋਈ ਵੀ ਐਕਸ਼ਨ ਨਾ ਲਿਆ। ਭਾਈ ਜਿੰਦੇ ਦੇ ਮਾਤਾ ਜੀ ਦੱਸਦੇ ਆ ਕਿ ਜਦੋਂ ਜੂਨ 84 ਦਾ ਘੱਲੂਘਾਰਾ ਵਾਪਰਿਆ ਤਾਂ ਸਾਡੇ ਸਾਰਿਆਂ ਦੇ ਮਨਾਂ ਤੇ ਬਹੁਤ ਡੂੰਘੀ ਸੱਟ ਵੱਜੀ। ਪਿੰਡ ਦੇ ਲੋਕ ਇਕੱਠੇ ਹੋ ਕੇ ਦਰਬਾਰ ਸਾਹਿਬ ਵੱਲ ਜਾਣ ਲੱਗੇ ਤਾਂ ਫੌਜ ਨੇ ਰੋਕ ਦਿੱਤਾ। ਫਿਰ ਭਾਈ ਹਰਜਿੰਦਰ ਸਿੰਘ ਜਿੰਦਾ ਤੇ ਪਿੰਡ ਦੇ ਹੋਰ ਨੌਜਵਾਨਾਂ ਨੇ ਮਿਲ ਕੇ ਸਲਾਹ ਬਣਾਈ ਕਿ ਆਪਾਂ ਰੇਲਵੇ ਲਾਈਨ ਤੋੜ ਦਈਏ ਤਾਂ ਕਿ ਫੌਜ ਦੀ ਸਪਲਾਈ ਚੇਨ ਬੰਦ ਹੋ ਜਾਵੇ। ਪਰ ਪਿੰਡ ਦੇ ਮੋਹਤਬਾਰ ਸੱਜਣਾ ਨੇ ਇਹਨਾਂ ਨੂੰ ਅਜਿਹਾ ਕੁਝ ਵੀ ਕਰਨ ਤੋਂ ਰੋਕ ਦਿੱਤਾ। ਇਸ ਤਰ੍ਹਾਂ ਭਾਈ ਹਰਜਿੰਦਰ ਸਿੰਘ ਜਿੰਦਾ ਘੱਲੂਘਾਰੇ ਦੇ ਦਿਨਾਂ ਵਿੱਚ ਕੁਝ ਵੀ ਕਰ ਨਹੀਂ ਸਕੇ। ਇਸ ਬੇਬਸੀ ਨੂੰ ਲੈਂਦੇ ਪੰਜਾਬ ਦੇ ਕਵੀ ਅਫਜ਼ਲ ਅਹਿਸਾਨ ਰੰਧਾਵਾ ਨੇ ਬਾਖੂਬੀ ਆਪਣੀ ਕਲਮ ਨਾਲ ਬਿਆਨ ਕੀਤਾ, ਜਿਹਦੇ 'ਚ ਉਹ ਸੰਤ ਜਰਨੈਲ ਸਿੰਘ ਜੀ ਬਾਰੇ ਗੱਲਬਾਤ ਕਰਦੇ ਹੋਏ ਕਹਿੰਦੇ ਆ, ਮੇਰਾ ਸ਼ੇਰ ਬਹਾਦਰ ਸੂਰਮਾ ਜਰਨੈਲਾਂ ਦਾ ਜਰਨੈਲ, ਉਸ ਮੌਤ ਵਿਆਹੀ ਹੱਸ ਕੇ ਉਹਦੇ ਦਿਲ ਤੇ ਰਤਾ ਨਾ ਮੈਲ, ਉਂਝ ਕੋਈ ਨਾ ਉਹਨੂੰ ਬੌੜਿਆ, ਉਹਨੂੰ ਮਾਰਿਆ ਵੈਰੀਆਂ ਘੇਰ, ਉਂਝ ਡੱਕੇ ਰਹਿ ਗਏ ਘਰਾਂ ਵਿੱਚ ਮੇਰੇ ਲੱਖਾਂ ਪੁੱਤਰ ਸ਼ੇਰ। ਜਿਹੜੇ ਲੱਖਾਂ ਪੁੱਤਰ ਘਰਾਂ ਵਿੱਚ ਡੱਕੇ ਰਹਿ ਗਏ ਉਹਨਾਂ ਚੋਂ ਹੀ ਸੀ ਭਾਈ ਹਰਜਿੰਦਰ ਸਿੰਘ ਜਿੰਦਾ ਤੇ ਭਾਈ ਸੁਖਦੇਵ ਸਿੰਘ ਸੁੱਖਾ। ਜੂਨ 84 ਦੇ ਘੱਲੂਘਾਰੇ ਤੋਂ ਬਾਅਦ ਭਾਈ ਹਰਜਿੰਦਰ ਸਿੰਘ ਜਿੰਦਾ ਨੇ ਸੰਘਰਸ਼ ਵਿੱਚ ਕੁੱਦਣ ਦਾ ਮਨ ਬਣਾ ਲਿਆ ਤਾਂ ਭਾਈ ਸਾਹਿਬ ਦੇ ਮਾਤਾ ਜੀ ਨੇ ਭਾਈ ਸੁਖਦੇਵ ਸਿੰਘ ਸੁੱਖਾ, ਭਾਈ ਬਲਜਿੰਦਰ ਸਿੰਘ ਰਾਜੂ ਜਿਹੜੇ ਕਿ ਭਾਈ ਹਰਜਿੰਦਰ ਸਿੰਘ ਜਿੰਦਾ ਦੇ ਮਾਮੇ ਦੇ ਪੋਤੇ ਸੀ, ਸਮੇਤ ਭਾਈ ਹਰਜਿੰਦਰ ਸਿੰਘ ਜਿੰਦਾ ਦੇ ਅਰਦਾਸ ਕਰਕੇ ਆਪਣੇ ਹੱਥੀਂ ਤੋੜ ਦਿੱਤਾ ਤੇ ਨਾਲ ਹੀ ਭਾਈ ਹਰਜਿੰਦਰ ਸਿੰਘ ਜਿੰਦਾ ਨੂੰ ਤਾਕੀਦ ਕੀਤੀ ਕਿ ਵੇਖੀ ਕਿਤੇ ਮੇਰੇ ਦੁੱਧ ਨੂੰ ਲਾਜ ਨਾ ਲਾਵੀਂ। ਇਸ ਤਰ੍ਹਾਂ ਇਹ ਤਿੰਨੋਂ ਸੰਘਰਸ਼ ਕਰਨ ਲਈ ਬਾਰਡਰ ਟੱਪ ਕੇ ਪਾਕਿਸਤਾਨ ਚਲੇ ਗਏ, ਪਰ ਪਾਕਿਸਤਾਨ ਨੇ ਵੀ ਇਹਨਾਂ ਦੀ ਕੋਈ ਗੱਲ ਨਾ ਸੁਣੀ ਤੇ ਇਹਨਾਂ ਨੂੰ ਵਾਪਸ ਭੇਜ ਦਿੱਤਾ। ਇਸ ਤਰ੍ਹਾਂ ਇਹ ਤਿੰਨੋਂ ਸੰਘਰਸ਼ ਵਿੱਚ ਕੁੱਦ ਪਏ। ਭਾਈ ਬਲਜਿੰਦਰ ਸਿੰਘ ਰਾਜੂ ਤਾਂ ਪਹਿਲੀਆਂ 'ਚ ਸ਼ਹੀਦ ਹੋ ਗਏ ਤੇ ਭਾਈ ਹਰਜਿੰਦਰ ਸਿੰਘ ਜਿੰਦਾ ਆਪਣੇ ਸੰਘਰਸ਼ੀ ਜੀਵਨ ਦੌਰਾਨ ਕਈ ਵਾਰ ਪੁਲਿਸ ਦੇ ਹੱਥ ਆਏ, ਪਰ ਹਰ ਵਾਰ ਉਹ ਨਿਕਲ ਜਾਂਦੇ ਰਹੇ। ਜਦੋਂ ਅਖੀਰਲੀ ਵਾਰੀ ਪੁਲਿਸ ਨੇ ਉਹਨਾਂ ਨੂੰ ਦਿੱਲੀ 'ਚ ਫੜਿਆ ਤਾਂ ਸਭ ਤੋਂ ਪਹਿਲਾਂ ਉਹਨਾਂ ਦੀ ਲੱਤ 'ਚ ਗੋਲੀ ਮਾਰੀ। ਜਦੋਂ ਉਹਨਾਂ ਨੂੰ ਸਟ੍ਰੈਚਰ ਤੇ ਪਾ ਕੇ ਹਸਪਤਾਲ ਲਿਜਾਂਦੇ ਪਏ ਸੀ ਤਾਂ ਦਿੱਲੀ ਪੁਲਿਸ ਦਾ ਕਮਿਸ਼ਨਰ ਵੇਦ ਮਰਵਾ ਵੀ ਉੱਥੇ ਪਹੁੰਚਿਆ। ਇਸ ਅਫਸਰ ਨੂੰ ਭਾਈ ਜਿੰਦਾ ਪਹਿਲਾਂ ਤੋਂ ਹੀ ਜਾਣਦੇ ਸੀ, ਕਿਉਂਕਿ ਜਦੋਂ ਪਹਿਲਾਂ ਗ੍ਰਿਫਤਾਰੀ ਹੋਈ ਸੀ ਇਸ ਤੋਂ ਉਸ ਸਮੇਂ ਭਾਈ ਜਿੰਦਾ ਇਹਨਾਂ ਨੂੰ ਮਿਲ ਚੁੱਕੇ ਸੀ। ਦਿੱਲੀ ਪੁਲਿਸ ਕਮਿਸ਼ਨਰ ਵੇਦ ਮਰਵਾ ਆਪਣੀ ਕਿਤਾਬ ਅਨਸਿਵਲ ਵਾਰਸ ਵਿੱਚ ਲਿਖਦੇ ਆ ਕਿ ਜ਼ਖਮੀ ਹਾਲਤ ਵਿੱਚ ਜਦੋਂ ਜਿੰਦੇ ਨੂੰ ਹਸਪਤਾਲ ਲਿਜਾਇਆ ਜਾ ਰਿਹਾ ਸੀ ਤਾਂ ਮੈਂ ਉੱਥੇ ਪਹੁੰਚਿਆ। ਮੈਨੂੰ ਵੇਖ ਕੇ ਜਿੰਦਾ ਮੁਸਕਰਾਇਆ ਤੇ ਕਹਿੰਦਾ, आपको बधाई हो, आपकी पुलिस ने मुझे पकड़ लिया, अब आपको बहुत बड़ा इनाम मिलेगा। कहते कि मैं सुन के हैरान सी
ਕਿ ਇਹੋ ਜਿਹੀ ਹਾਲਤ ਵਿੱਚ ਵੀ ਇਹ ਬੰਦਾ ਮੁਸਕਰਾਉਂਦਾ ਪਿਆ। ਤੇ ਜਦੋਂ ਪੁੱਛਗਿੱਛ ਚੱਲੀ ਤਾਂ ਭਾਈ ਜਿੰਦਾ ਨੇ ਅਸੀਂ ਤੇ ਤੁਸੀਂ ਕਹਿ ਕੇ ਗੱਲਬਾਤ ਕੀਤੀ, ਕਹਿਣ ਤੋਂ ਭਾਵ ਕਿ ਬਰਾਬਰ ਦੀ ਧਿਰ ਬਣ ਕੇ ਗੱਲ ਕੀਤੀ। ਇਹ ਨਹੀਂ ਕਿ ਉਹ ਆਪਣੇ ਆਪ ਨੂੰ ਮੁਜਰਮ ਸਮਝਦਾ ਹੋਵੇ। ਇਸ ਤਰ੍ਹਾਂ ਜਦੋਂ ਵੈਦਿਆ ਕਤਲ ਕੇਸ ਅਦਾਲਤ 'ਚ ਚੱਲਿਆ ਤਾਂ ਭਾਈ ਜਿੰਦੇ ਖਿਲਾਫ ਇੱਕ ਵੀ ਗਵਾਹ ਨਹੀਂ ਸੀ। ਪਰ ਭਾਈ ਜਿੰਦਾ ਨੇ ਆਪਣੀ ਸਟੇਟਮੈਂਟ 'ਚ ਖੁਦ ਕਿਹਾ ਕਿ ਹਾਂ ਅਸੀਂ ਵੈਦਿਆ ਨੂੰ ਮਾਰਿਆ। ਉਸੇ ਸਟੇਟਮੈਂਟ ਦੇ ਆਧਾਰ ਤੇ ਹੀ ਉਹਨਾਂ ਨੂੰ ਫਾਂਸੀ ਦੇ ਦਿੱਤੀ ਗਈ। ਤੇ ਭਾਈ ਸੁਖਦੇਵ ਸਿੰਘ ਸੁੱਖਾ ਖਿਲਾਫ 171 ਗਵਾਹ ਪੁਲਿਸ ਨੇ ਪੇਸ਼ ਕੀਤੇ, ਜਿਨ੍ਹਾਂ ਵਿੱਚੋਂ 170 ਝੂਠੇ ਸਾਬਤ ਹੋਏ। ਸਿਰਫ ਇੱਕ ਜਿਹੜਾ ਵੈਦਿਆ ਦਾ ਬਾਡੀਗਾਰਡ ਸੀ ਉਹਦੀ ਗਵਾਹੀ ਮੰਨੀ ਗਈ। ਪਰ ਭਾਈ ਸੁਖਦੇਵ ਸਿੰਘ ਸੁੱਖਾ ਨੇ ਵੀ ਆਪਣੀ ਸਟੇਟਮੈਂਟ ਵਿੱਚ ਖੁਦ ਕਿਹਾ ਕਿ ਅਸੀਂ ਹੀ ਵੈਦਿਆ ਨੂੰ ਮਾਰਿਆ। ਕਹਿੰਦੇ ਕਿ ਜਿਸ ਦਿਨ ਇਹਨਾਂ ਦੋਵਾਂ ਸਿੰਘਾਂ ਨੂੰ ਸਜ਼ਾ ਸੁਣਾਉਣੀ ਸੀ ਤਾਂ ਪੁਲਿਸ ਨੇ ਕਿਹਾ ਕਿ ਜੱਜ ਕਹਿ ਰਹੇ ਕਿ ਤੁਸੀਂ ਜੁੱਤੀਆਂ ਲਾ ਕੇ ਅੰਦਰ ਆਓ। ਤਾਂ ਇਹਨਾਂ ਸਿੰਘਾਂ ਨੇ ਜੱਜ ਦੇ ਚਪੜਾਸੀ ਹੱਥ ਸੁਨੇਹਾ ਘੱਲਿਆ ਕਿ ਸਜ਼ਾ ਤੁਸੀਂ ਸਾਨੂੰ ਜਿਹੜੀ ਮਰਜ਼ੀ ਸੁਣਾ ਦਿਓ, ਅਸੀਂ ਇਹੋ ਜਿਹੀ ਨੀਚ ਹਰਕਤ ਨਹੀਂ ਕਰਾਂਗੇ ਕਿ ਜੁੱਤੀ ਲਾ ਕੇ ਤੁਹਾਡੇ ਮਾਰੀਏ। ਇਸ ਤਰ੍ਹਾਂ ਇਹਨਾਂ ਨੇ ਜੁੱਤੀਆਂ ਲਾਉਣ ਤੋਂ ਮਨਾ ਕਰ ਦਿੱਤਾ। ਤੇ ਜਦੋਂ ਇਹਨਾਂ ਸਿੰਘਾਂ ਨੂੰ ਆਖਰੀ ਇੱਛਾ ਬਾਰੇ ਪੁੱਛਿਆ ਗਿਆ ਤਾਂ ਇਹਨਾਂ ਨੇ ਕਿਹਾ ਕਿ ਸਾਨੂੰ ਦੁਨੀਆ ਦੇ ਸਾਹਮਣੇ ਫਾਂਸੀ ਦਿੱਤੀ ਜਾਵੇ ਤਾਂ ਜੋ ਲੋਕਾਂ ਨੂੰ ਪਤਾ ਲੱਗ ਸਕੇ ਕਿ ਸਿੱਖ ਸੱਚ ਤੇ ਧਰਮ ਦੀ ਖਾਤਰ ਕਿਵੇਂ ਹੱਸ-ਹੱਸ ਕੇ ਫਾਂਸੀਆਂ ਚੜ੍ਹਦੇ ਆ। ਕਹਿੰਦੇ ਕਿ ਮੁਲਾਕਾਤ ਦੌਰਾਨ ਇਹਨਾਂ ਸਿੰਘਾਂ ਨੇ ਪਹਿਲਾਂ ਹੀ ਦੱਸ ਦਿੱਤਾ ਸੀ ਕਿ ਸਾਡੀ ਫਾਂਸੀ ਦਾ ਸਮਾਂ ਤੜਕੇ 4 ਵਜੇ ਦਾ ਹੋਊਗਾ। 10 ਤੋਂ 12 ਵਜੇ ਤੱਕ ਅਸੀਂ ਆਰਾਮ ਕਰਾਂਗੇ। 12 ਵਜੇ ਉੱਠ ਕੇ ਕੇਸੀ ਇਸ਼ਨਾਨ ਕਰਕੇ 3 ਵਜੇ ਤੱਕ ਪਾਠ ਕਰਾਂਗੇ। ਫਿਰ ਬੈਠਕਾਂ 'ਚ ਜੋ ਦਹੀਂ ਜਮਾਇਆ ਹੁੰਦਾ ਉਹ ਖਾਵਾਂਗੇ, ਨਾਲ ਇੱਕ ਸੇਬ ਖਾਵਾਂਗੇ। ਤੇ ਫਿਰ 3 ਵਜੇ ਕੀਰਤਨ ਸੋਹਿਲਾ ਕਰਕੇ ਅੰਤਮ ਅਰਦਾਸ ਕਰਾਂਗੇ। ਤੇ ਜਦੋਂ ਪੁਲਿਸ ਵਾਲੇ ਲੈਣ ਆਉਣਗੇ ਤਾਂ ਅਸੀਂ ਚਿੱਟੇ ਚੋਲੇ ਪਾ ਕੇ ਕੇਸਰੀ ਦਸਤਾਰਾ ਸਜਾਵਾਂਗੇ, ਨਾਲ ਕੇਸਰੀ ਕਮਰ ਕਸੇ ਕਰਕੇ ਤਿਆਰ ਤਿਆਰ ਹੋ ਕੇ ਜੈਕਾਰੇ ਲਾਉਂਦੇ ਹੋਏ ਆਪਣੀ ਫਾਂਸੀ ਵਾਲੀ ਜਗ੍ਹਾ ਵੱਲ ਕੂਚ ਕਰਾਂਗੇ। ਤੇ ਜਲਾਦਾਂ ਦਾ ਮੂੰਹ ਮਿੱਠਾ ਕਰਾਉਣ ਲਈ ਬੂੰਦੀ ਵੀ ਨਾਲ ਲਿਜਾਵਾਂਗੇ। ਇਸ ਗੱਲਬਾਤ ਵਿੱਚ ਜ਼ਰਾ ਜਿੰਨਾ ਵੀ ਇਹ ਅਹਿਸਾਸ ਨਹੀਂ ਕਿ ਕੋਈ ਆਪਣੀ ਮੌਤ ਦੀ ਗੱਲ ਕਰਦਾ ਹੋਵੇ, ਸਗੋਂ ਇੰਜ ਲੱਗਦਾ ਜਿਵੇਂ ਕੋਈ ਲਾੜਾ ਆਪਣੀ ਜੰਝ ਬਾਰੇ ਬਿਆਨਦਾ ਹੋਵੇ। ਸਹਾਇਕ ਪੁਲਿਸ ਕਮਿਸ਼ਨਰ BS ਮੋਹਿਤੇ ਉਹਦੇ ਦੱਸਣ ਮੁਤਾਬਕ ਉਹਨਾਂ ਨੇ ਸਵੇਰੇ ਉੱਠ ਕੇ ਇਸ਼ਨਾਨ ਕੀਤਾ ਤੇ ਪਾਠ ਕੀਤਾ ਤੇ ਐਨ ਸਵੇਰ ਦੇ 3 ਵਜੇ ਉਹ ਫਾਂਸੀ ਲਈ ਤਿਆਰ ਹੋ ਗਏ। ਫਾਂਸੀ ਲੱਗਣ ਤੋਂ ਪਹਿਲਾਂ ਤੱਕ ਭਾਈ ਜਿੰਦਾ ਉਵੇਂ ਹੀ ਕਾਇਮ ਸੀ ਜਿਵੇਂ ਉਹ ਪਹਿਲਾਂ ਰਹਿੰਦਾ ਹੁੰਦਾ ਸੀ। ਉਸ ਸਮੇਂ ਉਹਨੇ ਵੱਡੇ ਅਫਸਰ ਤੇ ਪੁਲਿਸ ਅਫਸਰਾਂ ਨਾਲ ਹੱਥ ਮਿਲਾ ਕੇ ਧੰਨਵਾਦ ਕੀਤਾ। ਇਹ ਧੰਨਵਾਦ ਜੇਲ੍ਹ ਵਿੱਚ ਰਹਿੰਦੇ ਸਮੇਂ ਅਫਸਰਾਂ ਵੱਲੋਂ ਕੀਤੇ ਗਏ ਸ਼ਾਨਦਾਰ ਵਿਹਾਰ ਲਈ ਸੀ। ਇਸ ਤਰ੍ਹਾਂ ਇਹ ਸੂਰਮੇ ਜਿਹਦੇ ਬਾਰੇ ਦੁਸ਼ਮਣ ਵੀ ਗਵਾਹੀ ਭਰਦਾ ਕਿ ਉਹ ਹੱਸ-ਹੱਸ ਕੇ ਸ਼ਹਾਦਤ ਦਾ ਜਾਮ ਪੀ ਗਏ ਤੇ ਦੁਨੀਆ ਨੂੰ ਦੱਸ ਗਏ ਕਿ ਸਿੱਖ ਇਤਿਹਾਸ ਬਣਾਉਣਾ ਹੀ ਨਹੀਂ ਜਾਣਦੇ ਬਲਕਿ ਦੁਹਰਾਉਣਾ ਵੀ ਜਾਣਦੇ ਆ।